ਕੈਬਨਿਟ ਮੰਤਰੀ ਪੰਜਾਬ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਵੱਲੋਂ ਮਾਈ ਭਾਗੋ ਸਕੀਮ ਦੇ ਤਹਿਤ ਅੱਜ ਘਣੀਏ ਕੇ ਬਾਂਗਰ, ਕਾਲਾ ਫਗਾਨਾ ਅਤੇ ਪਾਰੋਵਾਲ ਦੇ ਸਕੂਲਾਂ ਨੂੰ ਸਾਈਕਲ ਵੰਡੇ ਗਏ। ਇਸ ਮੌਕੇ ਸਕੂਲ ਮੁਖੀਆਂ, ਸਟਾਫ ਅਤੇ ਮੋਹਤਵਾਰ ਵਿਅਕਤੀਆਂ ਵੱਲੋਂ ਕੈਬਨਿਟ ਮੰਤਰੀ ਬਾਜਵਾ ਦਾ ਭਰਵਾਂ ਸਵਾਗਤ ਕੀਤਾ ਗਿਆ। ਇਸ ਦੌਰਾਨ ਵੱਖ ਵੱਖ ਸਕੂਲਾਂ ਅੰਦਰ ਆ ਰਹੀਆਂ ਦਰਪੇਸ਼ ਮੁਸ਼ਕਲਾਂ ਨੂੰ ਹੱਲ ਕਰਵਾਉਣ ਲਈ ਮੰਗ ਪੱਤਰ ਪੜ੍ਹੇ ਗਏ, ਜਿਨ੍ਹਾਂ ਉੱਪਰ ਗੌਰ ਕਰਦਿਆਂ ਬਾਜਵਾ ਵੱਲੋਂ ਲੋੜੀਂਦੀਆਂ ਮੁਸ਼ਕਲਾਂ ਦਾ ਹੱਲ ਕਰਨ ਦਾ ਭਰੋਸਾ ਦਿਵਾਉਂਦੇ ਹੋਏ ਕਿਹਾ ਗਿਆ ਕਿ 15 ਦਿਨਾਂ ਬਾਅਦ ਉਹ ਇਹਨਾਂ ਦਾ ਹੱਲ ਕਰਵਾਉਣ ਲਈ ਯਤਨਸ਼ੀਲ ਕਦਮ ਚੁੱਕਣਗੇ। ਇਸ ਮੌਕੇ ਉਹਨਾਂ ਕਿਹਾ ਕਿ ਸਟਾਫ ਬੱਚਿਆਂ ਦਾ ਭਵਿੱਖ ਸੁਧਾਰਨ ਲਈ ਢੁਕਵੀਂ ਮਿਹਨਤ ਅਤੇ ਜ਼ਿੰਮੇਵਾਰੀ ਸੰਭਾਲਣ ਲਈ ਫਿਕਰਮੰਦ ਹੋਵੇ। ਇਸ ਵਾਰੀ ਤੋਂ ਅਗਲੇ ਸਾਲ ਤੱਕ ਬੱਚਿਆਂ ਦੀ ਗਿਣਤੀ 150 ਬੱਚਿਆਂ ਤੱਕ ਵਧਾਉਣ ਵਾਲੇ ਸਕੂਲਾਂ ਦਾ ਸਨਮਾਨ ਕੀਤਾ ਜਾਵੇਗਾ। ਇਸ ਦੇ ਨਾਲ ਹੀ ਉਹਨਾਂ ਨੇ ਬੱਚਿਆਂ ਨੂੰ ਚੰਗੀ ਪੜ੍ਹਾਈ ਲਈ ਪ੍ਰੇਰਿਤ ਕਰਦਿਆਂ ਕਿਹਾ ਕਿ ਉਹ ਅਸੈਂਬਲੀ 'ਚ 9ਵੀਂ ਕਲਾਸ ਤੋਂ ਹੀ ਬੱਚਿਆਂ ਨੂੰ ਸਾਈਕਲ ਵੰਡਣ ਦੀ ਗੱਲ ਰੱਖਣਗੇ, ਜਿਸ ਦਾ ਬੱਚਿਆਂ ਨੂੰ ਵਧੇਰੇ ਲਾਭ ਹੋਵੇਗਾ। ਮੈਂ ਤੁਹਾਡੀਆਂ ਗੱਲਾਂ ਨੋਟ ਕਰ ਲਈਆਂ ਨੇ, ਮੈਂ ਪਤਾ ਕਰਾਂਗਾ ਮੈਂ ਕੀ ਕਰਾਂ, ਕੀ ਕਰ ਸਕਣਾ, ਪਰ ਵੱਧ ਤੋਂ ਵੱਧ ਕਰਾਂਗਾ, ਵੱਧ ਤੋਂ ਵੱਧ ਕਰਾਂਗਾ। ਅਤੇ ਬਹੁਤ ਛੇਤੀ ਕਰਾਂਗਾ, ਬਹੁਤ ਛੇਤੀ ਕਰਾਂਗਾ। ਮੈਂ 15 ਦਿਨਾਂ ਦੇ ਵਿੱਚ ਵਿੱਚ ਹੀ ਤੁਹਾਡੇ ਪਿੰਡ, ਤੁਹਾਡੇ ਸਕੂਲ 'ਚ ਚੈੱਕ ਲੈ ਕੇ ਆਵਾਂਗਾ। ਪਰ ਤੁਹਾਨੂੰ ਬੇਨਤੀ ਹੈ, ਸਾਰੀਆਂ ਟੀਚਰਾਂ ਨੂੰ ਬੇਨਤੀ ਹੈ, ਕਿਸੇ ਐਕਸਪਰਟ ਕੋਲੋਂ ਇੱਥੇ ਮਿੱਟੀ ਕਿੰਨੀ ਪੈਣੀ ਆ, ਇੰਟਰਲੈਕ ਟਾਈਲਾਂ ਕਿੰਨੀਆਂ ਲੱਗਣੀਆਂ ਨੇ, ਕੀ ਐਸਟੀਮੇਟ ਆ ਉਹ ਦਿਲਵਾ ਦਿਓ। ਪੈਸੇ ਐਸਟੀਮੇਟ ਮੁਤਾਬਕ ਮਿਲਦੇ ਆ। ਤੁਸੀਂ ਜਿਹੜੇ ਇੱਕ ਜਾਂ ਦੋ ਕਮਰੇ ਪਾਉਣੇ ਉਹਦਾ ਐਸਟੀਮੇਟ ਲਵਾ ਦਿਓ, ਅਤੇ ਮੈਨੂੰ ਟੈਲੀਫੋਨ 'ਤੇ ਦੱਸ ਦਿਓ ਵੀ ਸਾਡਾ ਐਸਟੀਮੇਟ ਇਹ ਬਣਿਆ। ਮੈਂ ਵੱਧ ਤੋਂ ਵੱਧ ਕਰਾਂਗਾ, ਅਤੇ ਮੈਂ ਦੱਸਿਆ 15 ਦਿਨਾਂ ਦੇ ਵਿੱਚ ਵਿੱਚ ਤੁਹਾਡੇ ਕੋਲ ਚੈੱਕ ਲੈ ਕੇ ਆਵਾਂਗਾ। ਇਹ ਤੂੰ ਲੇਟ ਨਹੀਂ। ਅੱਜ ਮੈਂ ਮਾਈ ਭਾਗੋ ਸਕੀਮ ਥੱਲੇ ਸਾਈਕਲ ਦੇਣ ਆਇਆ। ਮੈਨੂੰ ਇੱਕ ਗੱਲ ਦੀ ਹੁਣੇ ਹੀ ਬੈਠਿਆਂ ਪਤਾ ਲੱਗੀ ਵੀ ਇਹ ਸਾਈਕਲ ਜਿਹੜੇ ਪਲੱਸ ਟੂ ਕਰ ਗਏ ਨੇ ਉਹਨਾਂ ਨੂੰ ਮਿਲਣਾ ਵਾ। ਮੈਨੂੰ ਸਲਾਮ ਹੈ, ਤੁਹਾਡੀ ਮਨ ਚ ਮੇਰੇ ਮਨ ਚ ਲੱਗੀ ਗੱਲ, ਤੇ ਇਹੋ ਜਿਹੀ ਸਲਾਹ, ਤੁਹਾਡੀ ਨੇਕ ਸਲਾਹ ਮੈਂ ਮੇਰੇ ਮਨ ਚ ਆਈ ਆ। ਕੋਸ਼ਿਸ਼ ਕਰਾਂਗਾ ਮੈਂ, ਜਿਹੜੀ ਪਰਸੋਂ ਸਾਡੀ ਕੈਬਨਿਟ ਮੀਟਿੰਗ ਉਹਦੇ 'ਚ ਗੱਲ ਨੂੰ ਚੁੱਕੀਏ। ਗੁੱਡ ਸੁਜੈਸ਼ਨ ਤੁਹਾਡੀ, ਮੇਰੇ ਮਨਨ 'ਚ ਲਈ ਹੈ, ਇਸ ਗੱਲ ਨੂੰ ਲਾਗੂ ਕਰਾਂਗਾ। ਸੋ ਮੈਂ ਸਟਾਫ ਨੂੰ, ਰਹਿਣ ਸਾਹਿਬ ਨੂੰ ਵਧਾਈ ਦਿੰਦਾ। ਪੰਜਾਬ ਦੇ ਕੈਪਟਨ ਅਮਰਿੰਦਰ ਸਿੰਘ ਜਦੋਂ ਸਰਕਾਰ ਬਣੀ ਹੈ, ਗਵਰਨਮੈਂਟ ਸਕੂਲਾਂ ਵਾਲੇ ਪਾਸੇ ਧਿਆਨ ਵਧਿਆ ਅਤੇ ਬੱਚਿਆਂ ਦੀ ਪੜ੍ਹਾਈ ਟੀਚਰਾਂ ਦੀ ਮਦਦ ਨਾਲ, ਤੁਹਾਡੀ ਮਦਦ ਨਾਲ ਵਧੀਆ ਪੜ੍ਹਾਈ ਹੋਣੀ ਸ਼ੁਰੂ ਹੋਈ ਆ, ਇਹਨੂੰ ਹੋਰ ਵਧੀਆ ਕਰਨਾ। ਸੋ ਤਗੜੇ ਹੋ ਕੇ ਪ੍ਰਿੰਸੀਪਲ ਸਾਹਿਬ, ਸਾਰਾ ਸਟਾਫ, ਮੈਂ ਤੁਹਾਡੇ ਨਾਲ ਹਾਂ ਅਤੇ ਤੁਹਾਡੀ ਵੱਧ ਤੋਂ ਵੱਧ ਮਦਦ ਕਰਾਂਗੇ। ਇਹਨਾਂ ਬੱਚਿਆਂ ਦਾ ਭਵਿੱਖ ਬਣਾਉਣ ਲਈ ਸਾਡੇ ਵੱਲੋਂ ਕੋਈ ਕਸਰ ਨਹੀਂ ਛੱਡਣੀ ਚਾਹੀਦੀ। ਐਸਟੀਮੇਟ ਤੁਸਾਂ ਭੇਜਣਾ, ਅਤੇ 15 ਦਿਨਾਂ 'ਚ ਚੈੱਕ ਲੈ ਕੇ ਮੈਂ ਆਉਣਾ। ਹੁਣ ਵੇਖਣਾ ਕਿਹੜੀ ਤੁਹਾਡੀ ਤੁਸੀਂ ਡਿਊਟੀ ਪਰ, ਜੇ ਤੁਸੀਂ 15 ਦਿਨ ਐਸਟੀਮੇਟ ਨਾ ਭੇਜਿਆ ਫਿਰ ਚੈੱਕ ਨਹੀਂ ਆਉਣਾ।